الحمد لله. الحمد لله وكفى والصلاة والسلام على من لا نبي بعد. اللهم صل على محمد وعلى آل محمد وبارك وسلم وسل عليه. أما بعد فأعوذ بالله من الشيطان الرجيم. بسم الله الرحمن الرحيم. واعتصموا بحبل الله جميعا آمنت بالله صدق الله العظيم. مکے وچ اک سہنا آیا رب دی بولی بولدا جیڑا او دے لڑ لگ جاوے او کدی نہیں ڈولدا. بیداری دا ثبوت دیو انشاءاللہ میرے تو بعد جید المکرام دا خطاب ہون والا ہے. پیار دے نال محبت دے نال ذوق نال شوق نال تشریف رکھو. اللہ پاک دے کولو دعا ہے جتنے آئے نے اللہ پاک سبنا دا آنا مل کر کے بیٹھنا اپنی بارگاہ دی اندر قبول منظور فرمائی. اچھی کہہ دیو آمین. مکے وچ اک سہنا آیا رب دی بولی بولدا جیڑا او دے لڑ لگ جاوے او کدی نہیں ڈولدا. جیڑا او دے لڑ لگ جاوے او کدی نہیں ڈولدا. او دے رتبے ڈیر نرالے او نی ویندا گورے کالے. او دے رتبے ڈیر نرالے او نی ویندا گورے کالے. او رنگاں دی تکڑی اندر نئی عاشق نو تولدا جیڑا او دے لڑ لگ جاوے او کدی نہیں ڈولدا. جیڑا او دے لڑ لگ جاوے او کدی نہیں ڈولدا. تے یو حالب تے ہتھ ید اللہ پیرا تھلے عرش مولا. یو حالب تے او ہتھ ید اللہ پیرا تھلے عرش مولا. مل کیڑا او لا سکدا اے او مل کیڑا او لا سکدا اے اے ہو جے انمول دا جیڑا او تے لڑ لگ جاوے او کدی نہیں ڈولدا. حمد و ثنا اک اللہ وحدہ لا شریک دی پاک ذات واسطے. درود و سلام آقے دو جہاں سرور دو مکان ساری کائنات دے سردار جناب محمد الرسول اللہ صلی اللہ علیہ وآلہ وسلم دی ذات اقدس واسطے. سامعین محترم میرے ساتھیوں میرے بزرگوں
और पर्दे के अंदर समात फरमाने वाली मेरी गैरतमंद माओ और बहनों, अज का अजीमुल शान प्रोग्राम सिर्फ या अल्लाह मदद कॉन्फ्रेंस जिन्हें साथियों ने इस प्रोग्राम का इनकार किया, मेरी मुराद मेरे प्यारे भाई मुहम्मद अलियास भट्टी साहब और मेरे उस्ताद मोहतरम हजरत मौलाना कारी मोहम्मद अरशद सदीकी साहब और मरकजी जमीयत अहले हदीस और अहले हदीस ते अहले हदीस यूथ फोर्स के नौजवान, अल्लाह पाक दे कोलो दुआ है अल्लाह पाक सबना दी मेहनत कावश अपनी बारगाह दे अंदर कबूल और मंजूर फरमाए और जितने आए ने अल्लाह पाक सबना दा आना मिल करके बैठना अपनी बारगाह दे अंदर कबूल और मंजूर फरमाए उच्ची कह दियो आमीन। हजरात जेड़ी मैं आयत करीमा तुहाडे सामने तलावत कीती है एदे अंदर अल्लाह जुल जलाल ने फरमाया ऐ लोगो वातसिमो बिहबलिल्लाही जमीया, अल्लाह दी रस्सी नूं मजबूती दे नाल पकड़ लो, मजबूती दे नाल थाम लो, वला तफर्रको और फिरके दे अंदर ना बो, फिरका बरियत दे अंदर ना जाओ, इख्तलाफात दे अंदर ना जाओ, ए लड़ाइयां ए झगड़े फसाद हसद भुगस कीना खत्म कर दियो, एदे अंदर ही कामयाबी है, एदे अंदर ही कामरानी है, आपस के अंदर प्यार मुहब्बत दे नाल पेश आओ, नरमी दे नाल पेश आओ, दुनिया ते भी इज्जत मिलेगी, कल कियामत दा दिन होएगा अल्लाह पाक शाना दे देगा, अल्लाह पाक इस्ता दे देंगे, क्यों? क्योंकि अल्लाह जुल जलाल दे कुरान दा ते फैसला है कि मुसलमान मुसलमान दा भाई है, मोमन आपस के अंदर भाई ने, आओ गौर करना तवज्जो करना, तेरे ते मेरे महबूब पैगंबर जनाब मुहम्मद सल्लल्लाहु अलैहि वसल्लम ते सीनियत हर ते अल्लाह पाक ने अपना मिठड़ा ते सुतरा हक वाला सच वाला पकीज़ा अल्लाह फजल कुरान नाज़िल फरमाया, सुन अल्लाह पाक दा कुरान फरमाया इन्नमल मुमिनूना इख्वा, अल्लाह पाक फरमांदे ने बेशक मोमन आपस के अंदर भाई ने, इन्हां नू चाहीदा है आपस के अंदर नरमी दे नाल पेशाल, इन्हां नू चाहीदा है आपस के अंदर इकट्ठे रहन, अल्लाह जुल जलाल की कसम उठा करके आना जदों तू आपस के अंदर इकट्ठा हो जाएगा आपस के अंदर मिल जाएगा इख्तलाफात नू खत्म कर देगा, तेरा मुल्क पाकिस्तान तरक्की ते गामसन हो जाएगा, अज उम्मत ते मुसलमान मकहोर क्यों वे, अज उम्मत ते मुसलमान परेशान क्यों वे, अज मेरी मिल्लत दा नौजवान भी परेशान, मेरी माँ बहन भी परेशान, और लोगो कदी दिल के अंदर एहसास ही नहीं आया, कदी दिल के अंदर कदी दिल के अंदर फिक्र ही पैदा नहीं होई कि मेरे भरा ने खाना खाधा है या कोई ना, मेरे बरात के घर के अंदर मेरे घर बरात के घर के अंदर हांडी पकी है या कोई ना, कदी साढ़े दिल के अंदर रहम दिल ही नहीं आई, कदी साढ़े दिल के अंदर एहसास ही नहीं आया, ये तो मेरे मौला दी मर्जिया ने, अल्लाह जिन्हू चाहे वाफर रिजक दे दे, जिन्हू चाहे कुछ ना दे, उन्हों कोई भी पूछने वाला नहीं है, है इको वल अंगूरा दी कुछ खट्टे ने कुछ मिठे ने, वा मौला तू अपनिया कुदरत दे कैसे नक्शे कटे ने, हथ लाया मैले होड़ गई हथ लाया
ਆ ਮਹਿਲੇ ਹੋਣ ਕਈ ਕਈ ਤਵੇ ਤੋਂ ਬਹੁਤੇ ਕਾਲੇ ਨੇ ਵਾ ਮੌਲਾ ਤੂੰ ਆਪਣੀ ਕੁਦਰਤ ਦੇ ਉਹ ਕੈਸੇ ਨਕਸ਼ੇ ਕੱਟੇ ਨੇ ਕਿਤੇ ਸੋਹਣਾ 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 ਏ ਕਿਤੇ ਕੰਨ ਵਿੱਚ ਪਾਨਣ ਵਾਲੇ ਨਹੀਂ ਕਈ ਮਾੜੇ ਹੋਏ ਨਸੀਬਾ ਦੇ ਕੋਈ ਬਹੁਤੇ ਕਰਮਾ ਵਾਲੇ ਨੇ ਕਿਤੇ ਲੱਸੀ ਪੀਣ ਨੂੰ ਮਿਲਦੀ ਨਹੀਂ ਉਹ ਕਿਤੇ ਲੱਸੀ ਪੀਣ ਨੂੰ ਮਿਲਦੀ ਨਹੀਂ ਕਈ ਦੁੱਧੀ ਕੁੱਤੇ ਪਾਲੇ ਨੇ ਵਾ ਮੌਲਾ ਤੂੰ ਆਪਣੀ ਕੁਦਰਤ ਦੇ ਕੈਸੇ ਨਕਸ਼ੇ ਕੱਟੇ ਨੇ ਇਹ ਤੇ ਮੇਰੇ ਮੌਲਾ ਦੀਆਂ ਤਕਸੀਮਾਂ ਇਹਨਾਂ ਇਹ ਤੇ ਮੇਰੇ ਮੌਲਾ ਦੀਆਂ ਮਰਜ਼ੀਆਂ ਨੇ ਅੱਲਾ ਜਿਹਨੂੰ ਚਾਹੇ ਦੇ ਦੇ ਜਿਹਨੂੰ ਚਾਹੇ ਨਾ ਦੇ ਉਹਨੂੰ ਕੋਈ ਵੀ ਨਹੀਂ ਪੁੱਛਣ ਵਾਲਾ ਹੈ ਉਹ ਲੋਗੋ ਮੈਂ ਤੇਰੀ ਸਲਾਹ ਕਰਨਾ ਚਾਹੁੰਦਾ ਆਪਸ ਦੇ ਅੰਦਰ ਮਿਲ ਜਾ ਵਾਦਾ ਸਿਮੋ ਬੀ ਹਬਲਿਲਾਹੀ ਜਮੀਆ ਵਲਾ ਤਫਰ ਰੱਖੋ ਆਪਸ ਦੇ ਅੰਦਰ ਇਖਤਲਾਫਾਤ ਖਤਮ ਕਰ ਦੇ ਲੇਕਿਨ ਤੇਰਾ ਮੇਰਾ ਕੀ ਹਾਲ ਹੈ ਅਸੀਂ ਗਿਫਤਾਂ ਵੀ ਕਰਨੇ ਆ ਅਸੀਂ ਚੁਗਲੀਆਂ ਵੀ ਕਰਨੇ ਆ ਉਹ ਲੋਕ ਮੂੰਹ ਤੇ ਤਰੀਫਾਂ ਬਾਤ ਅੰਦਰ ਉਹਦੇ ਖਿਲਾਫ ਬਾਤਾਂ ਕਰਨੇ ਆ ਆਪਸ ਦੇ ਅੰਦਰ ਮਿਲ ਜਾ ਤਾਵਣ ਕਰਿਆ ਕਰਨਾ ਕਦੀ ਯਤੀਮਾਂ ਦਾ ਖਿਆਲ ਵੀ ਕਰ ਲਿਆ ਕਰ ਅੱਲਾ ਪਾਕ ਦੀ ਕਸਮ ਈਦਾਂ ਦਾ ਦਿਨ ਆਉਂਦਾ ਹੈ ਨਾ ਐਸੇ ਬੱਚੇ ਵੀ ਦੇਖੇ ਨੇ ਜਿਨ੍ਹਾਂ ਨੇ ਫਟੇ ਪੁਰਾਣਾ ਲਿਬਾਸ ਪਹਿਨਿਆ ਹੁੰਦਾ ਹੈ ਪੈਰਾਂ ਦੇ ਅੰਦਰ ਟੁੱਟੀ ਜੁੱਤੀ ਪਹਿਨੀ ਹੁੰਦੀ ਹੈ ਤੇ ਦਿਖਾਤੀ ਤਰ੍ਹਾਂ ਪਛਾਣਦੇ ਨੇ ਲੇਕਿਨ ਕਦੀ ਸਾਡੇ ਦਿਲ ਦੇ ਅੰਦਰ ਅਹਿਸਾਸ ਹੀ ਨਹੀਂ ਪੈਦਾ ਹੋਇਆ ਕਦੀ ਸਾਡੇ ਦਿਲ ਦੇ ਅੰਦਰ ਰਹਿਮ ਹੀ ਨਹੀਂ ਆਇਆ ਉਹ ਮੇਰਾ ਮਹਿਬੂਬ ਪੈਗੰਬਰ ਦੇ ਸਾਹਬਾ ਉਹ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ ਨੇ ਇਸ਼ਾਰ ਦਿੱਤਾ ਹੈ ਨਾ ਮੇਰੇ ਆਕਾ ਦੇ ਸਾਹਬਾ ਨੇ ਆਪਣੀਆਂ ਜਾਨਾਂ ਤੇ ਤਰਜੀਹ ਨਹੀਂ ਦਿੱਤੀ ਮੇਰਾ ਮਹਿਬੂਬ ਪੈਗੰਬਰ ਦੇ ਸਾਹਬਾ ਆਪਸ ਦੇ ਅੰਦਰ ਨਰਮ ਦਿਲ ਨੇ ਕਾਫਰਾਂ ਦੇ ਮੁਕਾਬਲੇ ਅੰਦਰ ਸਖਤ ਨੇ ਆ ਤਵੱਜੋ ਕਰ ਸੋਹਣਿਆ ਵੀਰਾ ਤੇਰੇ ਤੇ ਮੇਰੇ ਮਹਿਬੂਬ ਪੈਗੰਬਰ ਜਨਾਬੇ ਮੁਹੰਮਦ ਸੱਲੱਲਾ ਵਾਲੀ ਵਸੱਲਮ ਦੇ ਕੁੱਲ ਕਰਨ ਵਾਲਾ ਆਇਆ ਏ ਆ ਕਰਕੇ ਕਹਿੰਦਾ ਕਿ ਇਹ ਸੋਹਣਿਆ ਮਹਿਬੂਬਾ ਮੈਂ ਬੜਾ ਹੀ ਪਰੇਸ਼ਾਨ ਆ ਫਰਮਾਇਆ ਵਾਲਿਆ ਐ ਮੇਰੇ ਪਰਵਾਨਿਆ ਦੱਸਦੇ ਸਹੀ ਨਾ ਕਿਹੜੀਆਂ ਪਰੇਸ਼ਾਨੀਆਂ ਨੇ ਇੱਧਰ ਮੇਰੀ ਤਰਫ਼ ਦੇਖਣਾ ਗੱਲ ਸੁਣਨ ਵਾਲੀ ਏ ਮੇਰੇ ਮਹਿਬੂਬ ਪੈਗੰਬਰ ਦੇ ਕੁੱਲ ਆ ਕਰਕੇ ਤੇ ਕਹਿੰਦਾ ਏ ਸੋਹਣਿਆ ਮਹਿਬੂਬਾ ਜਦੋਂ ਸੁਬਹਾ ਦਾ ਟਾਈਮ ਹੁੰਦਾ ਏ ਮੈਂ ਕੰਮ ਤੇ ਚਲਾ ਛਾਨਾ ਮੇਰੇ ਬੱਚੇ ਯਤੀਮ ਨੇ ਇਹਨਾਂ ਦੀ ਮਾਂ ਦੁਨੀਆ ਤੋਂ ਜਾ ਚੁੱਕੀ ਹੈ ਮੇਰੇ ਬੱਚੇ ਮਸਕੀਨ ਨੇ ਮੈਂ ਸ਼ਾਮ ਨੂੰ ਟਗਰ ਦੇ ਅੰਦਰ ਆਉਂਦਾ ਵਾਂ ਸ਼ਾਮ ਦਾ ਵੇਲਾ ਆਉਂਦਾ ਹੈ ਵਾਪਸ ਘਰ ਦੇ ਅੰਦਰ ਆਉਂਦਾ ਵਾਂ ਮੇਰੇ ਬੱਚੇ ਰੋ ਕਰਕੇ ਮੇਰੇ ਸੀਨੇ ਨਾਲ ਚਿਮੜ ਜਾਂਦੇ ਨੇ ਮੈਂ ਪੁੱਛਦਾ ਬੇਟਿਓ ਦੱਸੋ ਤੇ ਸਹੀ ਨਾ ਵਜ੍ਹਾ ਕੀ ਏ ਕਿਉਂ ਫੇਰ ਰੋਂਦੇ ਹੋ ਕਿਹੜੀ ਗੱਲ ਨੇ ਰੋਂ ਤੇ ਮਜਬੂਰ ਹੋਰ ਕਰ ਦਿੱਤਾ ਏ ਸੋਹਣਿਆ ਮਹਿਬੂਬਾ ਮੇਰੇ ਬੱਚੇ ਸਿਸਕ ਸਿਸਕ ਪੈਰ ਪੈਰ ਆਉਂਦੇ ਨੇ ਮੈਂ ਬੱਚਿਆਂ ਦੇ ਕੋਲੋਂ ਪੁੱਛਿਆ ਹੈ ਬੇਟਾ ਕਿਉਂ ਪੈਰ ਆਉਂਦੇ ਹੋ ਫਰਮਾਇਆ ਬਾਬਾ ਕੀ ਦੱਸੀਏ ਇਹ ਜਿਹੜੀ ਸਾਡੇ ਘਰ ਦੇ ਅੰਦਰ ਖਜੂਰ ਹੈ ਇਹ ਨਾਲ ਦੇ ਹਮਸਾਏ ਦੇ ਘਰ ਦੇ ਅੰਦਰ ਖਜੂਰ ਲੱਗੀ ਹੈ ਕੁਝ ਖਜੂਰਾਂ ਇਹਨਾਂ ਦੇ ਘਰ ਦੇ ਅੰਦਰ ਪੀਆਂ ਗਿਰਦੀਆਂ ਨੇ ਇਹ ਡੀਂਗਾ ਖਜੂਰ ਦਾ ਠਹਿਣਾ ਹੈ ਇਹ ਖਜੂਰਾਂ ਕੋਈ ਯਤੀਮ ਬੱਚਿਆਂ ਦੇ ਘਰ ਦੇ ਅੰਦਰ ਬੀਆਂ ਗਿਰਦੀਆਂ ਨੇ ਇਹ ਬੱਚੇ ਖਜੂਰਾ ਉਠਾ ਕਰਕੇ ਤੇ ਖਾ ਲੈਂਦੇ ਨੇ ਇਹ ਨਾਲ ਦਮ ਸਾਇਆ ਆਉਂਦਾ ਹੈ ਆ ਕਰਕੇ ਤੇ ਬੱਚਿਆਂ ਦੇ ਕੋਲੋਂ ਖਜੂਰਾ ਛੀਨ ਲੈਂਦਾ ਹੈ ਅੱਲਾ ਪਾਕ ਦੀ ਕਸਮ ਹੈ ਜਿਹੜੀਆਂ ਛੇਬਾਂ ਦੇ ਅੰਦਰ ਖਜੂਰਾ ਡਾਲੀਆਂ ਨੇ ਇਹ ਖਜੂਰਾ ਵੀ ਫਾਰ ਨ ਖਾ ਲੈਂਦਾ ਹੈ ਤੇ ਇੱਥੇ ਤੱਕ ਕਿ ਹਲਕ ਦੇ ਅੰਦਰ ਉਂਗਲੀ ਡਾਲ ਕਰਕੇ ਤੇ ਹਲਕ ਦੇ ਅੰਦਰੋਂ ਵੀ ਖਜੂਰਾ ਫਾਰ ਨਿਕਾਲ ਦਿੰਦਾ ਹੈ ਤੇ ਮੇਰੇ ਬੱਚੇ ਸੋ
ਸੋਹਣਿਆ ਰੋਂਦੇ ਰਹਿੰਦੇ ਨੇ, ਸੋਹਣਿਆ ਮਹਿਬੂਬਾ ਸੂਈ ਬਹਾਉਂਦੇ ਰਹਿੰਦੇ ਨੇ, ਇਹਨੂੰ ਸਮਝਾਓ ਨਾ ਕਿ ਮੇਰੇ ਬੇਟੇ ਅਤੇ ਜ਼ੁਲਮ ਨਾ ਕਰੇ, ਮੇਰੇ ਕੋਲ ਆਪਣੇ ਬੇਟੇ ਰੋਂਦੇ ਨਹੀਂ ਦੇਖੇ ਜਾਂਦੇ, ਇਹਨੂੰ ਸਮਝਾਓ ਨਾ ਕਿ ਮੇਰੇ ਬੇਟਿਆਂ ਨੂੰ ਕੁਛ ਨਾ ਆਖੇ। ਮੇਰੇ ਮਹਿਬੂਬ ਪੈਗੰਬਰ ਨੇ ਇਸ ਬੰਦੇ ਨੂੰ ਬੁਲਾਇਆ ਹੈ, ਐ ਆਉਣ ਵਾਲਿਆ ਮੈਂ ਤੇਰੇ ਨਾਲ ਵਾਅਦਾ ਕਰਨਾ ਵਾ, ਅਗਰ ਇਹ ਖਜੂਰ ਦਾ ਢੀਂਗਾ ਤੇ ਟਹਿਣਾ ਇਹਨਾਂ ਯਤੀਮ ਬੱਚਿਆਂ ਨੂੰ ਦੇ ਦੇਗਾ, ਕੱਲ ਕਿਆਮਤ ਦਾ ਦਿਨ ਹੋਏਗਾ ਮੈਂ ਰੱਬ ਦੇ ਕੋਲੋਂ ਤੈਨੂੰ ਜੰਨਤ ਦੇ ਅੰਦਰ ਖਜੂਰ ਦਾ ਦਰਖਤ ਲੈ ਦਿਆਂਗਾ। ਇਹ ਕਹਿੰਦਾ ਹੈ ਸੋਹਣਿਆ ਮੈਨੂੰ ਸੌਦਾ ਨਹੀਂ ਮਨਜ਼ੂਰ ਹੈ, ਜਿਹੜਾ ਸੌਦਾ ਕਰਨਾ ਇੱਥੇ ਦੁਨੀਆ ਤੇ ਕਰ ਲਓ, ਮੇਰੇ ਮਹਿਬੂਬ ਪੈਗੰਬਰ ਦੇ ਕੋਲੋਂ ਇਤਨੇ ਵਸਾਲ ਕੋਈ ਨਹੀਂ ਹੈ, ਮੇਰੇ ਮਹਿਬੂਬ ਪੈਗੰਬਰ ਦੇ ਕੋਲ ਪੈਸੇ ਨਹੀਂ ਹੈ, ਮੇਰੇ ਮਹਿਬੂਬ ਪੈਗੰਬਰ ਦਾ ਗੁਲਾਮ ਮੇਰੇ ਆਕਾ ਦਾ ਸਾਹਬੀ ਹਜ਼ਰਤ ਅਬੂ ਦਾਦਾ ਰਜ਼ੀ ਅੱਲਾਹ ਤਾਲਾ ਅਨਹੋ ਮੇਰੇ ਮਹਿਬੂਬ ਪੈਗੰਬਰ ਦੇ ਕਰੀਬ ਬੈਠਾ ਹੈ। ਸੋਹਣਿਆ ਮਹਿਬੂਬਾ ਕਿਆ ਮੇਰੇ ਵਾਸਤੇ ਸੌਦਾ ਹੋ ਸਕਦਾ ਹੈ ਕੋਈ ਨਾ, ਅਗਰ ਮੈਂ ਖਜੂਰ ਖਰੀਦ ਕੇ ਦਿਆ ਕੱਲ ਕਿਆਮਤ ਦਾ ਦਿਨ ਹੋਏਗਾ ਕਿਆ ਮੈਨੂੰ ਜੰਨਤ ਦੇ ਅੰਦਰ ਖਜੂਰ ਮਿਲ ਜਾਏਗੀ। ਫਰਮਾਇਆ ਅਬੂ ਦਾਦਾ ਇਹ ਖਜੂਰ ਦਾ ਡੀਂਗਾ ਟੈਨਾ ਖਰੀਦੇ, ਮੈਂ ਮੁਹੰਮਦ ਤੈਨੂੰ ਗਰੰਟੀ ਦੇਣਾ ਵਾ ਕੱਲ ਕਿਆਮਤ ਦਾ ਦਿਨ ਹੋਏਗਾ ਮੈਂ ਜੰਨਤ ਦੇ ਅੰਦਰ ਤੈਨੂੰ ਖਜੂਰਾਂ ਦਾ ਬਾਗ ਲੈ ਦਿਆਂਗਾ। ਹਜ਼ਰਤ ਅਬੂ ਦਾਦਾ ਨੇ ਇਸ ਆਦਮੀ ਦੇ ਬਾਜ਼ੂ ਨੂੰ ਪਕੜਿਆ, ਉਹ 470 ਦੇ ਆਬਾਸੀਆ ਹਜ਼ਰਤ ਅਬੂ ਦਾਦਾ ਨਾਲ ਲੈ ਕਰਕੇ ਚੱਲ ਪਏ ਨੇ। ਐ ਅਬੂ ਦਾਦਾ ਦੱਸਦੇ, ਅਬੂ ਦਾਦਾ ਨੇ ਪੁੱਛਿਆ ਅੱਲਾਹ ਵਾਲਿਆ ਵੇ ਵੀਰਾ ਦੱਸਦੇ ਸਹੀ ਨਾ ਇਸ ਖਜੂਰ ਦਾ ਕੀ ਰੇਟ ਲੈਣਾ ਹੈ, ਇਸ ਖਜੂਰ ਦੇ ਕਿਤਨੇ ਪੈਸੇ ਲੈਣੇ ਨੇ। ਇਹ ਕਹਿੰਦਾ ਅਬੂ ਦਾਦਾ ਇੰਜ ਕਰਨਾ ਮੈਨੂੰ 10 ਖਜੂਰਾਂ ਦੇ ਦਰਖਤ ਦੇ ਦੇ, ਮੈਂ ਤੈਨੂੰ ਡੀਂਗਾ ਖਜੂਰ ਦਾ ਟਹਿਣਾ ਦੇ ਦਿਆਂਗਾ। ਅਬੂ ਦਾਦਾ ਕਹਿੰਦਾ ਮੈਨੂੰ ਸੌਦਾ ਮਨਜ਼ੂਰ ਹੈ। ਇਹ ਬੰਦਾ ਪੈਰਾਂ ਤੇ ਮੁਕਰ ਗਿਆ, ਇਹਨੂੰ ਪਤਾ ਚੱਲ ਗਿਆ ਹੈ ਕਿ ਅਬੂ ਦਾਦਾ ਤੇ ਮੰਨ ਗਿਆ ਹੈ। ਇਹ ਕਹਿੰਦਾ ਅਬੂ ਦਾਦਾ ਮੈਨੂੰ ਸੌਦਾ ਮਨਜ਼ੂਰ ਨਹੀਂ ਹੈ। ਹਜ਼ਰਤ ਅਬੂ ਦਾਦਾ ਕਹਿੰਦੇ ਨੇ ਐ ਵੀਰਾ ਵੀ ਖਜੂਰਾਂ ਦੇ ਦਰਖਤ ਲੈ ਲੈ, ਇਹ ਡੀਂਗਾ ਖਜੂਰ ਦਾ ਠਹਿਣਾ ਮੈਨੂੰ ਦੇ ਦੇ। ਇਹ ਕਹਿੰਦਾ ਮੈਨੂੰ ਸੌਦਾ ਨਹੀਂ ਮਨਜ਼ੂਰ ਹੈ। ਫਰਮਾਇਆ 30 ਲੈ ਲੈ, ਫਰਮਾਇਆ ਨਹੀਂ ਸੌਦਾ ਮਨਜ਼ੂਰ, ਫਰਮਾਇਆ 40 ਲੈ ਲਾ, 50 ਲੈ ਲਾ, 100 ਲੈ ਲਾ, ਫਰਮਾਇਆ ਨਹੀਂ ਸੌਦਾ ਮਨਜ਼ੂਰ, ਫਰਮਾਇਆ ਜਾ ਮੇਰਾ ਸਾਰਾ ਬਾਗ ਤੇਰੇ ਵਾਸਤੇ, ਮੈਨੂੰ ਇੱਕ ਖਜੂਰ ਦਾ ਡੀਂਗਾ ਟਹਿਣਾ ਦੇ ਦੇ। ਇਹ ਕਹਿੰਦਾ ਅਬੂ ਦਾਦਾ ਮੈਨੂੰ ਸੌਦਾ ਮਨਜ਼ੂਰ ਹੈ। ਹਜ਼ਰਤ ਅਬੂ ਦਾਦਾ ਨੇ ਅਸੀਂ ਬਾਗ ਦੇ ਅੰਦਰ ਇੰਜ ਕੂਵੇ ਵੀ ਲਗਾਏ ਨੇ, ਚਸ਼ਮੇ ਲਗਾਏ ਨੇ, ਟਿਊਬਵੈਲ ਲਗਾਏ ਨੇ। ਇਹ ਕਹਿੰਦਾ ਅਬੂ ਦਾਦਾ ਮੈਂ ਟਿਊਬਵੈਲ ਵੀ ਲੈਣੇ ਨੇ, ਫਰਮਾਇਆ ਜਾ ਤੈਨੂੰ ਟਿਊਬਵੈਲ ਵੀ ਦਿੱਤੇ ਨੇ। ਫਰਮਾਇਆ ਜਿਹੜਾ ਬਾਗ ਦੇ ਅੰਦਰ ਮਕਾਨ ਹੈ ਉਹ ਮਕਾਨ ਵੀ ਲਵਾਂਗਾ। ਹਜ਼ਰਤ ਅਬੂ ਦਾਦਾ ਕਹਿੰਦੇ ਨੇ ਐ ਵੀਰਾ ਜਾ ਮਕਾਨ ਵੀ ਲੈ ਲੈ, ਲੇਕਿਨ ਅੱਲਾਹ ਦਾ ਵਾਸਤਾ ਹੀ ਖਜੂਰ ਦਾ ਟਹਿਣਾ ਦੇ ਦੇ। ਹਜ਼ਰਤ ਅਬੂ ਦਾਦਾ ਨੇ ਮਕਾਨ ਵੀ ਦੇ ਦਿੱਤਾ ਹੈ। ਉਹ ਲੋਕ ਇਸ਼ਾਰ ਹੋਵੇ ਤੇ ਇਸ ਤਰ੍ਹਾਂ ਦਾ, ਉਹ ਲੋਕ ਜਜ਼ਬਾ ਹੋਵੇ ਤੇ ਇਸ ਤਰ੍ਹਾਂ ਦਾ, ਕਦੀ ਸਾਡੇ ਦਿਲ ਦੇ ਅੰਦਰ ਅਹਿਸਾਸ ਆਇਆ ਹੈ, ਕਦੀ ਸਾਡੇ ਦਿਲ ਦੇ ਅੰਦਰ ਫਿਕਰ ਆਈ ਕੋਈ ਨਹੀਂ ਹੈ। ਹਜ਼ਰਤ ਅਬੂ ਦਾਦਾ ਨੇ ਅੰਜ ਆਪਣੀ ਬੀਵੀ ਨੂੰ ਆਵਾਜ਼ ਲਗਾਈ ਹੈ, ਐ ਮੇਰੀ ਘਰ ਵਾਲੀਏ ਹੁਣ ਮਕਾਨ ਖਾਲੀ ਕਰ ਦੇ, ਮੈਂ ਅਬੂ ਦਾਦਾ ਨੇ ਰੱਬ ਦੇ ਨਾਲ ਸੌਦਾ ਕਰ ਲਿਆ ਹੈ, ਮੈਂ ਅਬੂ ਦਾਦਾ ਨੇ ਰੱਬ ਦੇ ਨਾਲ ਸੌਦਾ ਕਰ ਲਿਆ ਹੈ। ਹਜ਼ਰਤ ਅਬੂ ਦਾਦਾ ਦੀ ਬੀਵੀ ਬਾਹਰ ਆ ਗਈ ਹੈ, ਮੇਰੇ ਮਹਿਬੂਬ ਪੈਗੰਬਰ ਦੇ ਗੁਲਾਮ ਨੇ ਸਾਰਾ ਬਾਗ ਇਸ ਬੰਦੇ ਨੂੰ ਦੇ ਦਿੱਤਾ ਹੈ। ਤੇ ਹਜ਼ਰਤ ਅਬੂ ਦਾਦਾ ਚਲਦਿਆਂ ਚਲਦਿਆਂ ਮੇਰੇ ਮਹਿਬੂਬ ਪੈਗੰਬਰ ਦੇ ਕੋਲ ਆਇਆ ਹੈ। ਮੇਰੇ ਅਕਲ ਸਲਾਤੋ ਅਸਲਾਮ ਦੇ ਸਾਹਬਾ ਫਰਮਾਉਂਦੇ ਨੇ ਸੋਹਣਿਆ ਅਬੂ ਦਾਦਾ ਆਇਆ ਹੈ। ਮੇਰੇ ਮਹਿਬੂਬ ਪੈਗੰਬਰ ਤੜਪ ਕਰਕੇ ਉੱਠੇ, ਮੇਰੇ ਮਹਿਬੂਬ ਪੈਗੰਬਰ ਦੀਆਂ ਅੱਖਾਂ ਡੁੱਲ ਗਈਆਂ, ਮੇਰੇ ਮਹਿਬੂਬ ਪੈਗੰਬਰ ਰੋਈ ਜਾਂਦੇ ਨੇ। ਮੇਰੇ ਅਕਲ ਸਲਾਤੋ ਅਸਲਾਮ ਦੀਆਂ ਅੱਖਾਂ ਦੇ ਅੰਦਰੋਂ ਉਹ ਲੋਕ ਜ਼ਾਰੋ ਕਤਾਰਾਂ ਸੁਛਾਰੀ ਨੇ। ਮੇਰੇ ਮਹਿਬੂਬ ਪੈਗੰਬਰ ਨੇ ਹਜ਼ਰਤ ਅਬੂ ਦਾਦਾ ਨੂੰ ਇੰਜ ਸੀਨੇ ਨਾਲ ਲਗਾ ਲਿਆ, ਐ ਅਬੂ ਦਾਦਾ ਮੇਰੇ ਕੋਲ ਹੁਣੇ ਜਿਬਰੀਲ ਆਇਆ ਹੈ, ਆ ਕਰਕੇ ਬਸ਼ਾਰਤਾ
ਪਿਆ ਦਿੰਦਾ ਏ ਸੋਹਣਿਆ ਮਹਿਬੂਬਾ ਮੈਂ ਅਬੂ ਦਾਦਾ ਨੂੰ ਅੱਲਾ ਪਾਕ ਨੇ ਵਾਅਦਾ ਕਰ ਲਿਆ ਏ ਮੈਂ ਅਬੂ ਦਾਦਾ ਨੂੰ ਜੰਨਤ ਵੀ ਦੇ ਦਿੱਤੀ ਏ ਔਰ ਜੰਨਤ ਦੇ ਅੰਦਰ ਖਜੂਰਾਂ ਦਾ ਬਾਗ ਵੀ ਦੇ ਦਿੱਤਾ ਏ ਹਜ਼ਰਤ ਅਬੂ ਦਾਦਾ ਰਜ਼ੀ ਅੱਲਾਹੁ ਤਾਲਾ ਅਨਹੁ 600 ਖਜੂਰਾਂ ਦਾ ਦਰਖਤ ਕੁਰਬਾਨ ਕਰ ਦਿੱਤਾ ਉਹ ਬੱਚਿਆਂ ਦੀ ਖਾਤਰ ਯਤੀਮਾਂ ਦੀ ਖਾਤਰ ਔਰ ਢੀਂਗਾ ਖਜੂਰ ਦਾ ਟਹਿਣਾ ਬੱਚਿਆਂ ਵਾਸਤੇ ਵਕਫ ਕਰ ਦਿੱਤਾ ਹਜ਼ਰਾਤ ਦਿਲ ਦੇ ਅੰਦਰ ਇਸ਼ਾਰ ਜਜ਼ਬਾ ਨੇਕੀ ਪੈਦਾ ਕਰ ਇਖਤਲਾਫ ਝਗੜੇ ਲੜਾਈਆਂ ਹਸਦ ਬੁਗਸ ਕੀਨਾ ਅਦਾਵਤ ਛੋੜ ਦੇ ਵਾਅਦਾ ਸਿਮੂ ਬੀ ਹਬਲਿਲਾਹੀ ਜਮੀਆ ਅੱਲਾ ਦੀ ਰੱਸੀ ਨੂੰ ਮਜ਼ਬੂਤੀ ਦੇ ਨਾਲ ਪਕੜ ਲਓ ਔਰ ਲੋਕੋ ਅੱਜ ਹਾਲਾਤ ਕਿਉਂ ਵਿਗੜ ਗਏ ਅੱਜ ਮੁਲਕ ਪਾਕਿਸਤਾਨ ਤੇ ਗੈਰ ਮੁਸਲਿਮ ਨੇ ਕਬਜ਼ਾ ਕਿਉਂ ਜਮਾ ਲਿਆ ਕਿਉਂਕਿ ਅਸੀਂ ਇਕੱਠੇ ਨਹੀਂ ਹੈ ਔਰ ਲੋਕੋ ਜਿਹੜੇ ਇਕੱਠੇ ਨੇ ਉਹਨਾਂ ਨੂੰ ਪ੍ਰੋਟੋਕੋਲ ਦਿੱਤਾ ਜਾਂਦਾ ਹੈ ਉਹਨਾਂ ਨੂੰ ਸਿਕਿਉਰਟੀ ਦਿੱਤੀ ਜਾਂਦੀ ਹੈ ਔਰ ਲੋਕੋ ਅਹਿਲੇ ਹਦੀਸਾਂ ਦੀ ਕਾਨਫਰੰਸ ਹੋਏ ਕੋਈ ਪ੍ਰੋਟੋਕੋਲ ਨਹੀਂ ਔਰ ਲੋਕੋ ਕੋਈ ਸਿਕਿਉਰਟੀ ਨਹੀਂ ਔਰ ਲੋਕੋ ਦੇਖੋ ਤੇ ਸਹੀ ਨਾ ਮੁਹਰਮ ਦਾ ਮਹੀਨਾ ਆਏ ਅਹਿਲੇ ਤਸ਼ੀ ਨੂੰ ਪ੍ਰੋਟੋਕੋਲ ਮਿਲਦਾ ਹੈ ਔਰ ਲੋਕੋ ਸਿਕਿਉਰਟੀ ਮਿਲਦੀ ਹੈ ਵਜ੍ਹਾ ਕੀ ਏ ਉਹ ਆਪਸ ਦੇ ਅੰਦਰ ਇਕੱਠੇ ਨੇ ਔਰ ਜਦੋਂ ਆਪਸ ਦੇ ਅੰਦਰ ਅਸੀਂ ਇਕੱਠੇ ਹੋ ਜਾਵਾਂਗੇ ਆਪਸ ਦੇ ਅੰਦਰ ਮਿਲ ਜਾਵਾਂਗੇ ਅੱਲਾ ਪਾਕ ਦੀ ਕਸਮੇ ਦੁਨੀਆ ਦੀ ਕੋਈ ਵੀ ਤਾਕਤ ਸਾਨੂੰ ਕਮਜ਼ੋਰ ਕਰ ਸਕਦੀ ਨਹੀਂ ਕਰ ਸਕਦੀ ਇਹ ਸਾਰੀ ਕਾਇਨਾਤ ਮਿਲ ਕਰਕੇ ਸਾਨੂੰ ਤਬਾਹ ਬਰਬਾਦ ਨਹੀਂ ਕਰ ਸਕਦੀ ਇਹ ਜ਼ਾਲਮ ਹੁਕਮਰਾਨ ਜਿਨ੍ਹਾਂ ਨੇ ਇਹ ਜ਼ਾਲਮ ਹੁਕਮਰਾਨਾਂ ਨੇ ਗੈਰ ਮੁਸਲਮਾਨ ਨੂੰ ਸਾਡੇ ਤੇ ਮੁਸੱਲਤ ਕਰ ਦਿੱਤਾ ਇਹ ਸਾਡੇ ਤੇ ਮੁਸੱਲਤ ਨਹੀਂ ਹੋ ਸਕਦੀ ਉਹ ਲੋਕ ਜਿਹੜਾ ਸਹਾਬਾ ਦੀ ਅਸਮਤ ਨੂੰ ਬਿਆਨ ਕਰੇ ਅਸੀਂ ਉਹਦੇ ਨਾਲ ਹਾਂ ਮੁਸਤਫਾ ਦੀ ਅਸਮਤ ਨੂੰ ਬਿਆਨ ਕਰੇ ਅਸੀਂ ਉਹਦੇ ਗੁਲਾਮ ਹੈ ਬਿਆਨ ਕਰ ਮੁਸਤਫਾ ਦੀ ਅਸਮਤ ਨੂੰ ਚਰਚਾ ਕਰ ਮੁਸਤਫਾ ਦੀ ਅਸਮਤ ਦਾ ਸ਼ਾਨ ਦਾ ਰਿਫਤ ਓ ਬੁਲੰਦੀ ਦਾ ਔਰ ਸਹਾਬਾ ਨੂੰ ਮੰਨ ਲੈ ਸਹਾਬਾ ਦੇ ਨਾਲ ਇਖਤਲਾਫਾਤ ਛੋੜ ਦੇ ਅਸੀਂ ਤੇਰੇ ਨਾਲ ਆ ਹਜ਼ਰਤ ਅਬੂ ਬਕਰ ਤੇ ਤਬਰਾ ਛੋੜ ਦੇ ਹਜ਼ਰਤ ਉਮਰ ਨੂੰ ਬੁਰਾ ਕਹਿਣਾ ਛੋੜ ਦੇ ਉਸਮਾਨ ਤੇ ਤਬਰਾ ਛੋੜ ਦੇ ਅਸੀਂ ਤੇਰੇ ਨਾਲ ਹਾਂ ਮੁਸਤਫਾ ਦੀ ਹਦੀਸ ਦੀ ਚੌਕੀਦਾਰੀ ਕਰ ਅਸੀਂ ਤੇਰੀ ਗੱਲ ਮੰਨਾਂਗੇ ਅਸੀਂ ਤੇਰੀ ਗੱਲ ਤੇ ਪਹਿਰਾ ਦੇਵਾਂਗੇ ਅਸੀਂ ਤੇਰੇ ਨਾਲ ਚੱਲਣ ਵਾਸਤੇ ਤਿਆਰ ਹਾਂ ਇਹ ਮੁਹਰਮ ਦਾ ਮਹੀਨਾ ਏ ਸਭ ਤੋਂ ਜ਼ਿਆਦਾ ਅਗਰ ਗਾਲੀ ਦਿੱਤੀ ਜਾਂਦੀ ਹੈ ਤੋ ਹਜ਼ਰਤ ਅਮੀਰ ਮਾਵੀਆ ਕਹਿ ਦੋ ਰਜ਼ੀ ਅੱਲਾਹੁ ਤਾਲਾ ਉੱਚੀ ਬੋਲੋ ਹਜ਼ਰਤ ਅਮੀਰ ਮਾਵੀਆ ਰਜ਼ੀ ਅੱਲਾਹੁ ਤਾਲਾ ਅਨਹੁ ਨੂੰ ਦਿੱਤੀ ਜਾਂਦੀ ਹੈ ਦੋ ਚਾਰ ਜੁਮਲੇ ਸੁਣ ਲਓ ਤੇ ਆਪਣੀ ਬਾਤ ਨੂੰ ਖਤਮ ਕਰਾਂ ਮੈਂ ਆਪਣੇ ਪਿਆਰ ਦਾ ਇਜ਼ਹਾਰ ਕਰਨਾ ਚਾਹੁੰਦਾ ਔਰ ਮਾਵੀਆ ਤੋ ਸੜਦਾ ਏ ਕਿਉਂ ਸੜਦਾ ਤੇ ਮਾਰਦਾ ਏ ਕਿਉਂ ਐ ਕਾਲੀ ਜ਼ਬਾਨ ਵਾਲਿਆ ਐ ਕਾਲੇ ਦਿਲ ਵਾਲਿਆ ਆਪਣੇ ਆਪ ਨੂੰ ਮੁਹੱਬਿਆ ਲੈ ਸਾਬਤ ਕਰਨ ਵਾਲਿਆ ਸਹਾਬਾ ਦਿਆ ਗੁਸਤਾਖਾ ਅੱਲਾ ਪਾਕ ਦੀ ਕਸਮੇ ਕੱਲ ਕਿਆਮਤ ਦਾ ਦਿਨ ਹੋਏਗਾ ਸਾਡਾ ਹੱਥ ਹੋਏਗਾ ਇੰਨਾ ਜ਼ਾਲਬਾਂ ਦਾ ਗਿਰੇਬਾਨ ਹੋਏਗਾ ਉੱਚੀ ਕਹੋ ਇਨਸ਼ਾਲਾ ਹੱਥ ਖੜੇ ਕਰਕੇ ਕਹੋ ਇਨਸ਼ਾਲਾ ਇੰਨਾ ਦਾ ਗਿਰੇਬਾਨ ਹੋਏਗਾ ਸਾਡਾ ਹੱਥ ਹੋਏਗਾ ਭਾਈ ਭਾਈ ਦਾ ਹਿਸਾਬ ਲਿਆ ਜਾਏਗਾ ਔਰ ਮਾਵੀਆ ਤੋ ਸੜਦਾ ਏ ਕਿਉਂ ਸੜਦਾ ਤੇ ਮਾਰਦਾ ਏ ਕਿਉਂ ਮਾਵੀਆ ਤੋ ਸੜਦਾ ਏ ਕਿਉਂ ਸੜਦਾ ਤੇ ਮਾਰਦਾ ਏ ਕਿਉਂ ਅਮੀਰੁਲ ਮੋਮਿਨੀਨ ਖਲੀਫਤੁਲ ਮੁਸਲਿਮੀਨ ਅਮੀਰੁਲ ਮੋਮਿਨੀਨ ਖਲੀਫਤੁਲ ਮੁਸਲਿਮੀਨ ਔਰ ਜਿਹਨੂੰ ਮੰਨਦਾ ਏ ਹਸਨ ਪਿਆਰਾ ਜਿਹਨੂੰ ਮੰਨਦਾ ਏ ਹਸਨ ਪਿਆਰਾ ਅਲੀ ਜ਼ਹਰਾ ਦਾ ਚੰਨ ਪਿਆਰਾ ਜਿਹਨੂੰ ਮੰਨਦਾ ਏ ਹਸਨ ਪਿਆਰਾ ਅਲੀ ਜ਼ਹਰਾ ਦਾ ਚੰਨ ਪਿਆਰਾ ਤੂੰ ਉਹਦੇ ਤੋਂ ਸੜਦਾ ਏ ਕਿਉਂ ਮਾਵੀਆ ਤੋ ਸੜਦਾ ਏ ਕਿਉਂ ਮਾਵੀਆ ਤੋ ਮਰਦਾ ਏ ਕਿਉਂ ਅਮੀਰੁਲ ਮੋਮਿਨੀਨ ਖਲੀਫਤੁਲ ਮੁਸਲਿਮੀਨ ਔਰ ਕਾਤਿਬ ਪਾਕ ਵਹੀਦਾ ਔਰ ਕਾਤਿਬ ਪਾਕ ਵਹੀਦਾ ਸਹਾਬੀ ਮੇਰੇ ਨਬੀ ਦਾ
اور کاتب پاک وحی دائے صحابی میرے نبی دائے اور صحابی میرے نبی دائے جنہوں نبی نو جس تے تبارے نبی نو جس تے تبارے حسن جس دا طرف دارے او دے تو بگڑ دائے کیوں ہے ماویہ تو سڑ دائے کیوں ہے سڑ دت مار دائے کیوں ہے ماویہ تو سڑ دائے کیوں سڑتا ہوئے اج وعدہ کر کے جاؤ کہ آپس دی اندر لڑائی جھگڑے فساد ختم کر دیاں گے لیکن حالات بگڑ کے قسم اللہ پاک دی خطیب دے بارے چگلیاں امام دے بارے چگلیاں گیبت جدے پیچھے نماز پڑھنی ہا او دے بارے تبرہ کیتا جاندہ ہے اللہ پاک دے کلو دعا ہے جو سنیا سنایا اللہ پاک عمل کرن دی توفیق عطا فرمائے یار زندہ صحبت باقی وآخر دعوانا الحمدللہ رب العالمین